ਵਿਊਅਰਸ ਵੈਲਕਮ ਬੈਕ ਇਨ ਅਵਰ ਪ੍ਰੋਗਰਾਮ। ਜੀ ਡਾਕਟਰ ਸਾਹਿਬ, ਪ੍ਰੋਗਰਾਮ ਨੂੰ ਹੋਰ ਅੱਗੇ ਵਧਾਉਂਦੇ ਹਾਂ ਅੱਜ ਦੇ ਅਗਲੇ ਇਸ਼ੂ ਦੇ ਨਾਲ। ਜੀ ਡਾਕਟਰ ਸਾਹਿਬ, ਕੀ ਕਹੋਗੇ ਕਿ ਤੁਸੀਂ? ਦੇਖੋ, ਦੁਨੀਆ ਦੀ ਸਿਆਸਤ ਦੇ ਵਿੱਚ ਤਬਦੀਲੀਆਂ, ਖਾਸ ਤੌਰ 'ਤੇ ਹੁਣ ਅਸੀਂ ਦੇਖਦੇ ਹਾਂ ਕਿ ਨੌਰਥ ਕੋਰੀਆ ਔਰ ਪ੍ਰੈਜ਼ੀਡੈਂਟ ਟਰੰਪ ਦੀ ਮੀਟਿੰਗ ਦੀਆਂ ਤਿਆਰੀਆਂ ਹੋ ਰਹੀਆਂ ਨੇ, ਕਿੱਥੇ ਅੱਜ ਤੋਂ ਕੁਛ ਹਫ਼ਤੇ ਪਹਿਲਾਂ ਤੱਕ ਇਸ ਕਿਸਮ ਦਾ ਸੀ ਕਿ ਉਹਨਾਂ ਨੇ ਮਿਸਾਈਲਾਂ ਟੈਸਟ ਕੀਤੀਆਂ, ਅਮਰੀਕਨ ਸ਼ਹਿਰ ਉਹਨਾਂ ਨੇ ਕਿਹਾ ਸਾਡੇ ਟਾਰਗੇਟ 'ਚ ਨੇ। ਉਹਨੇ ਟਰੰਪ ਨੇ ਕਿਹਾ ਕਿ ਵੀ ਅਸੀਂ ਜਿਹੜਾ ਹੈ ਉਹ ਫਿਰ ਦੱਸਾਂਗੇ ਕੀ ਹੈ, ਭਾਵੇਂ ਇਹਨਾਂ ਨੂੰ ਪਤਾ ਨਹੀਂ ਹੈ ਵੀ ਨਿਊਕਲੀਅਰ ਤਬਾਹੀ ਕੀ ਹੁੰਦੀ ਹੈ। ਫਿਰ ਅਚਾਨਕ ਜਿਹੜੀ ਹੈ ਵਿੰਟਰ ਓਲੰਪਿਕਸ ਦੀ ਗੱਲ ਆਈ, ਨੌਰਥ ਕੋਰੀਆ ਦੀ ਟੀਮ ਜਿਹੜੀ ਉੱਥੇ ਸੀ, ਉਹਨਾਂ ਦੀਆਂ ਚੀਅਰ ਲੀਡਰਸ ਗਈਆਂ ਹੋਈਆਂ ਸੀ, ਫਿਰ ਉਹਨਾਂ ਦੀ ਮੁਲਾਕਾਤ ਹੋਈ, ਔਰ ਹੁਣ ਟਰੰਪ ਔਰ ਨੌਰਥ ਕੋਰੀਆ ਦੇ ਪ੍ਰੈਜ਼ੀਡੈਂਟ ਜਿਮ ਖੋਂਗ ਉਹਨਾਂ ਦੀ ਮੀਟਿੰਗ ਹੈ। ਸੋ ਇਹ ਇੱਕ ਪੋਜ਼ਿਟਿਵ ਸਾਈਨ ਹੈ, ਜਿੱਥੇ ਵੀ ਇਸ ਕਿਸਮ ਦੀ ਟੈਨਸ਼ਨ ਜਾਂ ਤਬਾਹੀ ਜਿਸ ਦਾ ਨਜ਼ਰ ਆ ਰਿਹਾ ਹੋਏ ਵੀ ਕੀ ਹੈ। ਲੇਕਿਨ ਮੰਦੇ ਭਾਗਾਂ ਨੂੰ ਜੋ ਕੁਛ ਸੀਰੀਆ ਦੇ ਵਿੱਚ ਚੱਲ ਰਿਹਾ ਹੈ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੌਤਾਂ, ਔਰਤਾਂ, ਬੱਚੇ ਸਫ਼ਰ ਕਰ ਰਹੇ ਨੇ, ਔਰ ਬਹੁਤ ਸਾਰੇ ਪਾਸਿਓਂ ਇਸ ਗੱਲ ਦੀ ਉਸ ਪੀੜ ਨੂੰ ਮਹਿਸੂਸ ਕੀਤਾ ਜਾ ਰਿਹਾ ਹੈ। ਹਾਲਾਂਕਿ ਸਿੱਖ ਔਰਗਨਾਈਜੇਸ਼ਨਸ, ਖਾਲਸਾ ਏਡ, ਯੂਨਾਈਟਿਡ ਸਿੱਖਸ, ਉਹਨਾਂ ਦੇ ਵਲੰਟੀਅਰਸ ਆਲਰੇਡੀ ਉੱਥੇ ਕੰਮ ਕਰ ਰਹੇ ਨੇ, ਉਹਨਾਂ ਤੱਕ ਪਹੁੰਚ ਕਰ ਰਹੇ ਨੇ ਔਰ ਮਦਦ ਕਰ ਰਹੇ ਨੇ। ਪਰ ਇੱਕ ਜੈਸਚਰ ਜਿਹੜਾ ਮੈਨੂੰ ਚੰਗਾ ਲੱਗਾ, ਉਹਦੇ 'ਚ ਬੇਬਸੀ ਵੀ ਨਜ਼ਰ ਆਈ, ਲੇਕਿਨ ਕਈ ਵਾਰ ਜੈਸਚਰ ਦੀ ਇੱਕ ਆਪਣੀ ਕੀਮਤ ਹੁੰਦੀ ਹੈ। ਔਰ ਇਹ ਖਬਰ ਹੈ ਜਿਹੜੇ ਉੱਥੋਂ ਦੇ ਮੀਡੀਆ ਨੇ ਕੈਰੀ ਕੀਤੀ, ਅਰਦਾਸ ਐਟ ਅਕਾਲ ਤਖ਼ਤ ਫੋਰ ਪੀਸ ਇਨ ਸਿਵਲ ਵਾਰ ਹਿੱਟ ਸੀਰੀਆ, ਕਿ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਿਹੜੀ ਹੈ, ਜਿਹੜੀ ਜਿੱਥੇ ਸਿਵਲ ਵਾਰ ਚੱਲ ਰਹੀ ਹੈ ਸੀਰੀਆ 'ਚ, ਉੱਥੇ ਸ਼ਾਂਤੀ ਦੀ ਅਰਦਾਸ ਕੀਤੀ ਗਈ, ਜਿਹਦੇ ਲਈ ਮੂਲ ਮੰਤਰ, ਗੁਰਮੰਤਰ ਔਰ ਚੌਪਈ ਸਾਹਿਬ ਦੀ ਬਾਣੀ ਦਾ ਪਾਠ ਕੀਤਾ ਗਿਆ। ਔਰ ਇਸ ਅਰਦਾਸ ਦੇ ਵਿੱਚ ਸ਼ਮੂਲੀਅਤ ਦੇ ਲਈ ਜਿਹੜੀ ਅਕਾਲ ਤਖ਼ਤ ਦੇ ਸਰਕਾਰੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਔਰ ਉਹਨਾਂ ਦੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਉਸ ਦੇ ਨਾਲ ਨਾਲ ਜਿਹੜੇ ਨੇ ਚੀਫ ਸੈਕਟਰੀ ਐਸ ਜੀ ਪੀ ਸੀ ਰੂਪ ਸਿੰਘ ਔਰ ਐਡੀਸ਼ਨਲ ਸੈਕਟਰੀ ਬਲਵਿੰਦਰ ਸਿੰਘ ਜੋਰਜ ਸਿੰਘ ਆ ਉਹਨਾਂ ਦਾ ਨਾਂ ਹੈ, ਔਰ ਉਹਦੇ 'ਚ ਉਹਨਾਂ ਨੇ ਇਹ ਅਰਦਾਸ ਕੀਤੀ ਕਿ ਹੇ ਮਹਾਰਾਜ, ਸੀਰੀਆ ਦੇ ਵਿੱਚ ਜਿੱਥੇ ਕਿ ਜ਼ੁਲਮ ਹੋ ਰਹੇ ਨੇ ਸਿਵਿਲੀਅਨਸ ਦੇ ਖਿਲਾਫ਼, ਉੱਥੇ ਸ਼ਾਂਤੀ ਹੋਏ, ਔਰ ਇਹਦੇ ਬਾਰੇ ਜਥੇਦਾਰ ਅਕਾਲ ਤਖ਼ਤ ਨੇ ਕਿਹਾ ਕਿ ਵੀ ਵੇਅਰ ਐਵਰ ਵੀ ਸੀ ਦਾ ਬਰੂਟਲਾਈਜੇਸ਼ਨ ਆਫ ਐਨੀ ਵਨ, ਵੀ ਸ਼ੁੱਡ ਮੇਕ ਐਫਰਟ ਟੂ ਸਟੋਪ ਇਟ ਐਂਡ ਹੈਵ ਏ ਪ੍ਰੋ ਪੀਪਲ ਐਪਰੋਚ, ਕਿ ਵੀ ਅਸੀਂ ਜਿੱਥੇ ਵੀ ਦੇਖਦੇ ਹਾਂ ਜ਼ੁਲਮ ਧੱਕਾ ਹੋ ਰਿਹਾ, ਉਹਨੂੰ ਰੋਕਣ ਦੇ ਲਈ ਆਵਾਜ਼ ਉਠਾਉਂਦੇ ਹਾਂ। ਔਰ ਜਿਹੜੇ ਐਸ ਜੀ ਪੀ ਸੀ ਦੇ ਚੀਫ ਸੈਕਟਰੀ ਆ, ਉਹਨੇ ਕਿਹਾ ਕਿ ਵੀ ਇਹ ਜੋ ਚੱਲ ਰਿਹਾ ਸੀਰੀਆ 'ਚ ਬੜਾ ਮੰਦੇ ਭਾਗਾਂ ਵਾਲਾ, ਐਵਰੀ ਵਨ ਹੈਜ਼ ਦਾ ਰਾਈਟ ਟੂ ਲਿਵ ਐਂਡ ਹੀ ਸ਼ੁੱਡ ਨਾਟ ਬੀ ਡਿਪਰਾਈਵਡ ਆਫ ਦਾ ਰਾਈਟ, ਸੋ ਐਟਰੋਸਿਟੀ ਆਫ ਐਨੀ ਕਾਇੰਡ ਇਜ਼ ਕੰਡੈਮਨੇਬਲ, ਕਿ ਹਰ ਇੱਕ ਨੂੰ ਜੀਣ ਦਾ ਹੱਕ ਹੈ ਔਰ ਇਹ ਹੱਕ ਕਦੇ ਵੀ ਖੋਇਆ ਨਹੀਂ ਜਾਣਾ ਚਾਹੀਦਾ। ਸੋ ਇਹ ਜੈਸਚਰ ਇੱਕ ਬਹੁਤ ਚੰਗਾ ਹੈ, ਬਹੁਤ ਚੰਗਾ, ਪਰ ਜਦੋਂ ਇਸ ਚੰਗੇਪਨ ਵਾਲੇ ਪ੍ਰਭਾਵ ਤੋਂ ਬਾਅਦ ਮੇਰਾ ਸੈਕਿੰਡ ਥਾਟ ਮੇਰੇ ਮਾਇੰਡ 'ਚ ਆਇਆ ਕਿ ਅਸੀਂ ਕਿੰਨੇ ਹੈਲਪਲੈਸ ਹੈ। ਇਹੀ ਅਕਾਲ ਤਖ਼ਤ ਹੈ, 18ਵੀਂ ਸਦੀ ਜਦੋਂ ਅਸੀਂ ਹਜ਼ਾਰਾਂ 'ਚ ਸਾਂ, ਜੇ ਇੱਕ ਬ੍ਰਾਹਮਣ ਕਸੂਰ ਦਾ ਆ ਕੇ ਫਰਿਆਦੀ ਹੁੰਦਾ ਅਕਾਲ ਤਖ਼ਤ 'ਤੇ ਕਿ ਮੇਰੀ ਪਣਤਾਣੀ ਕਸੂਰ ਦਾ ਨਵਾਬ ਲੈ ਗਿਆ ਖੋਹ ਕੇ, ਅਤੇ ਜਿਹੜਾ ਭੁੱਖਾ ਭਾਣਾ ਖਾਲਸਾ ਪਤਾ ਨਹੀਂ ਕਿੱਥੋਂ ਕਿੱਥੋਂ ਕਿੰਨਾ ਸਫ਼ਰ ਤੈਅ ਕਰਕੇ ਪਹੁੰਚੇ ਸੀ, ਉਹ ਉਹਦੀ ਗੱਲ ਨੂੰ ਸੁਣਦੇ ਨੇ,
ਉਦੋਂ ਹੀ ਗੁਰਮਤਾ ਕਰਦੇ ਨੇ ਕਿ ਭਾਈ ਇਹ ਫਰਿਆਦੀ ਹੋਇਆ, ਇਹਦੀ ਅਸੀਂ ਮਦਦ ਕਰਨੀ ਹੈ। ਕਸੂਰ ਕੋਈ ਛੋਟਾ ਨਹੀਂ ਸੀ, ਲਾਹੌਰ ਦੇ ਟਾਕਰੇ ਦਾ ਔਰ ਭਾਰੀ ਜਾਨੀ ਨੁਕਸਾਨ ਕਰਵਾ ਕੇ ਉੱਥੋਂ ਉਸਦੀ ਇਸਤਰੀ ਨੂੰ, ਉਹਦੀ ਵਾਈਫ ਨੂੰ ਲਿਆ ਕੇ ਪੰਡਿਤ ਦੇ ਹਵਾਲੇ ਕਰ ਦੇਣ। ਹੁਣ ਇਹ ਹੈ ਅਕਾਲ ਤਖ਼ਤ ਦਾ ਅਸਲ, ਜਦੋਂ ਅਸੀਂ ਸੋਵਰਨਿਟੀ ਦੀ ਗੱਲ ਕਰਦੇ ਹਾਂ, ਕੌਮ ਦੀ ਗੱਲ ਕਰਦੇ ਹਾਂ, ਕਿ ਇਹ ਸਾਡਾ ਮਾਈਟ ਸੀ ਕਿ ਉਸ ਅਕਾਲ ਤਖ਼ਤ ਦੇ ਸਾਹਮਣੇ ਆ ਕੇ ਕੋਈ ਵੀ ਫਰਿਆਦੀ ਹੋ ਸਕਦਾ ਸੀ। ਔਰ ਇਹ ਹਿਸਟੋਰੀਕਲ ਘਟਨਾ। ਹੁਣ ਅੱਜ ਅਸੀਂ 30 ਮਿਲੀਅਨ ਹੈ, 3 ਕਰੋੜ ਦੁਨੀਆ ਭਰ ਦੇ ਵਿੱਚ ਫੈਲੇ ਹੋਏ, ਸਾਡੇ ਕੋਲ ਆਰਥਿਕ ਸੁਵਿਧਾਵਾਂ ਨੇ, ਦੁਨੀਆ 'ਚ ਅਸੀਂ ਪੋਲੀਟੀਕਲੀ ਰਾਈਜ਼ ਕੀਤੇ ਹੈ, ਕੈਨੇਡਾ 'ਚ ਹੋਏ, ਇੰਗਲੈਂਡ 'ਚ ਹੋਏ, ਅਮਰੀਕਾ 'ਚ ਹੋਏ, ਹਰ ਦੁਨੀਆ ਦਾ, ਸਿੰਗਾਪੁਰ, ਮਲੇਸ਼ੀਆ ਵਰਗਿਆਂ 'ਚ ਵੀ ਸਾਡੇ ਵਜ਼ੀਰ ਨੇ, ਪਰ ਅੱਜ ਸਾਡੀ ਹਾਲਤ ਇਹ ਹੈ ਕਿ ਅਸੀਂ ਕੋਈ ਕਿਸੇ ਦੀ ਮਦਦ ਕਰਨ ਦੀ ਸਮਰੱਥਾ ਨਹੀਂ ਰੱਖਦੇ, ਅਸੀਂ ਸਿਰਫ ਅਰਦਾਸ ਤੇ ਅਰਦਾਸ ਤੇ ਖਲੋ ਗਏ ਹਾਂ। ਦੇਖੋ ਹੁਣ ਇਹੀ ਸਾਡਾ ਮੁਲਕ ਹੋਏ, ਸਾਡੀ ਫੌਜ, ਸਾਡੇ ਵਲੰਟੀਅਰ, ਸਾਡੀ ਪਾਲਿਸੀ, ਅਸੀਂ ਕਿਸੇ ਦੀ ਮਦਦ ਕਰ ਸਕੀਏ। ਔਰ ਜਦੋਂ ਅਸੀਂ ਖਾਲਸੇ ਦੇ ਬਿਰਧ ਦੀ ਗੱਲ ਕਰਦੇ ਹਾਂ, ਖਾਲਸੇ ਦੇ ਸੰਕਲਪ ਦੀ ਗੱਲ ਕਰਦੇ ਹਾਂ, ਦੁਨੀਆ ਦੇ 192-93 ਦੇਸ਼ ਨੇ, 193, ਜੇ ਸਾਡਾ ਮੁਲਕ 194 ਹੋਏ ਤੇ ਅਸੀਂ ਕਿਤੇ ਵੀ ਜਿਹੜਾ ਹਿਊਮੈਨੀਟੇਰੀਅਨ ਮਿਸ਼ਨ ਹੈ, ਕਿਤੇ ਵੀ ਖਤਰਾ ਮੁੱਲ ਲੈ ਕੇ ਵੀ ਜਿਹੜਾ ਜਾ ਕੇ ਕਿਸੇ ਦੀ ਮਦਦ ਕਰਨ ਦੀ ਗੱਲ ਹੈ, ਉਹ ਸਾਡੀ ਪਹਿਲੀ ਨੀਤੀ ਦਾ ਹਿੱਸਾ ਹੋਏ। ਦੁਨੀਆ 'ਚ ਕਿਤੇ ਵੀ ਸਫ਼ਰ ਕਰ ਰਿਹਾ ਜਿਹੜਾ ਮਜ਼ਲੂਮ ਹੈ, ਉਹ ਦੁਨੀਆ 'ਚ ਖਾਲਿਸਤਾਨ ਵੱਲ ਦੇਖੇ ਕਿ ਵੀ ਇਹ ਲੋਕ ਜਿਹੜੇ ਨੇ, ਇਹ ਮੁਲਕ ਸਾਡੀ ਮਦਦ 'ਤੇ ਆਏਗਾ। ਸੋ ਜੈਸਚਰ ਚੰਗੀ ਗੱਲ ਹੈ, ਪਰ ਮੈਂ ਇਹ ਸਮਝਦਾ ਵੀ ਖਾਲਸਾ ਔਰ ਸਾਡਾ ਤਖ਼ਤ ਜਿਹੜਾ ਅਰਦਾਸ ਤਾਂ ਚੱਤੇ ਪੈਰ, ਅਸੀਂ ਤਾਂ ਜਿੱਥੇ ਸਿੱਖ ਬੈਠੇ ਦੋ ਵੇਲੇ ਜਦੋਂ ਅਰਦਾਸ ਕਰਦਾ ਔਰ ਉਸ ਅਰਦਾਸ 'ਚੋਂ ਕਹਿੰਦਾ, ਪੜ੍ਹਦਾ ਅਕਾਲ ਪੁਰਖ ਤੋਂ, ਰੱਬ ਤੋਂ, ਅੱਲਾਹ ਤਾਲਾ ਤੋਂ ਇਹ ਮੰਗਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਿ ਭਾਈ ਹੇ ਅਕਾਲ ਪੁਰਖ, ਹੇ ਵਾਹਿਗੁਰੂ, ਹਰ ਇੱਕ ਦਾ ਭਲਾ ਹੋਏ। ਉਹ ਤਾਂ ਸਾਡੀ ਦੋ ਵੇਲੇ ਦੀ ਅਰਦਾਸ ਹੈ ਕਿ ਭਾਈ ਸਾਰੇ ਜਿਹੜੇ ਨੇ ਉਹ ਸੁਖੀ ਵਸਣ, ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸ। ਅਸੀਂ ਇਕੱਲੇ ਹਿਊਮਨ ਰੇਸ ਲਈ ਨਹੀਂ, ਐਨੀਮਲਸ, ਬਰਡਸ, ਸਾਰੀ ਬਨਸਪਤੀ, ਉਸ ਦੇ ਲਈ ਵੀ ਜਿਹੜਾ ਅਸੀਂ ਰੱਬ ਤੋਂ ਮੰਗਦੇ, ਪਰ ਖਾਲਸੇ ਦਾ ਸੰਕਲਪ, ਸਾਡੇ ਤਖ਼ਤ ਦਾ ਸੰਕਲਪ ਸੀ ਪਾਵਰ, ਟੈਂਪਰਲ ਪਾਵਰ। ਤਖ਼ਤਾਂ 'ਤੇ ਸ਼ਸਤਰ ਰੱਖੇ ਹੋਏ ਨੇ, ਸ਼ਸਤਰਾਂ ਦੇ ਦਰਸ਼ਨ ਕਰਵਾਏ, ਜਿੱਥੇ ਸ਼ਸਤਰ ਨੇ ਉਹ ਪਾਵਰ ਹੈ, ਉਹ ਹੈਲਪਲੈਸਨੈਸ ਨਹੀਂ ਹੈ। ਤੁਹਾਡੇ ਤਖ਼ਤਾਂ 'ਤੇ ਦੂਸਰੇ ਆ ਕੇ ਫਰਿਆਦੀ ਹੁੰਦੇ ਸੀ, ਪੰਡਿਤ ਆ ਕੇ ਫਰਿਆਦੀ ਹੋਇਆ ਕਿ ਮੈਨੂੰ ਇਨਸਾਫ ਦਿਓ, ਔਰ ਇਹ ਖਾਲਸੇ ਦਾ ਬਿਰਧ ਸੀ। ਸੋ ਘੱਟੋ ਘੱਟ ਕੌਮ ਜ਼ਰੂਰ ਸੋਚੇ ਕਿ ਵੀ ਅੱਜ ਅਸੀਂ ਕਿਸ ਕਦਰ ਮੁਤਾਜ ਹੈ, ਕਿਸ ਕਦਰ ਬੇਬਸ ਹੈ, ਕਿ ਸਾਡੀ ਆਪਣੀ ਸੋਵਰਨਿਟੀ ਨਾ ਹੋਣਾ, ਜਿਹੜਾ ਅੱਜ ਅਸੀਂ ਆਪਣੇ ਗੁਰਦੁਆਰਿਆਂ ਨੂੰ ਡਿਫੈਂਡ ਨਹੀਂ ਕਰ ਸਕਦੇ, ਅੱਜ ਸਾਡੇ ਲੰਗਰ ਦੇ ਉੱਤੇ ਉਹੀ ਦਰਬਾਰ ਸਾਹਿਬ ਜਿੱਥੇ 1 ਲੱਖ ਲੋਕ ਰੋਜ਼ਾਨਾ, ਜਿਹਨਾਂ ਦੇ ਵਿੱਚ ਮੈਜੋਰਿਟੀ ਗੈਰ ਸਿੱਖਾਂ ਦੀ ਹੈ, ਰੋਜ਼ਾਨਾ ਪ੍ਰਸ਼ਾਦਾ ਛਕਦੇ ਨੇ, ਲੰਗਰ ਛਕਦੇ ਨੇ, ਉਸ ਦੇ ਉੱਤੇ ਜਜ਼ੀਆ ਲਾਇਆ ਹੋਇਆ। ਅਸੀਂ ਅੱਜ ਤੱਕ ਔਰੰਗਜ਼ੇਬ ਦੇ ਰਾਜ ਦਾ ਜ਼ਿਕਰ ਕਰਦੇ ਹਾਂ, ਕਹਿੰਦੇ ਉਹਨੇ ਹਿੰਦੂਆਂ 'ਤੇ ਜਜ਼ੀਆ ਲਾ ਤਾ। ਹੁਣ ਉਹ ਲੰਗਰ ਜਿਹੜਾ ਦੂਸਰਿਆਂ ਲਈ ਹੈ, ਗੈਰਾਂ ਲਈ ਵੀ ਹੈ, ਉਸ ਦੇ ਉੱਤੇ ਅਸੀਂ ਜਜ਼ੀਆ ਦੇ ਰਹੇ ਹਾਂ। ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਿਹਾ ਜੀ, ਕਰੋੜਾਂ ਰੁਪਈਆ ਜਿਹੜਾ ਅਸੀਂ ਸਾਡੇ 'ਤੇ ਟੈਕਸ ਲਾਇਆ, ਉਹੀ ਤ੍ਰਿਪਤੀ ਮੰਦਰ ਹੈ, ਦੂਸਰੇ ਮੰਦਰ ਨੇ, ਉਹ ਫਰੀ ਨੇ।
ਹੋਰ ਗੁਲਾਮੀ ਕੀ ਹੁੰਦੀ, ਹੋਰ ਗੁਲਾਮੀ ਕੀ ਹੁੰਦੀ, ਬਿਲਕੁਲ। ਕਿ ਵੀ ਜੇ ਸਾਨੂੰ ਇਹ ਵੀ ਨਹੀਂ ਪਤਾ ਕਿ ਵੀ ਅਸੀਂ ਜਜ਼ੀਆ ਦੇ ਰਹੇ ਹਾਂ ਇਹਨਾਂ ਨੂੰ, ਉਸ ਦੇ ਉੱਤੇ ਜਿਹੜਾ ਸਿੱਖਾਂ ਦੀ ਵਰਤੋਂ ਲਈ ਸਿਰਫ ਨਹੀਂ ਹੈ, ਫੇਸਬੁੱਕ ਤੇ ਆ ਰਿਹਾ ਹੈ, ਲੋਕਾਂ ਨੇ ਧਰਨੇ ਲਗਾਏ ਨੇ, ਉਹਨਾਂ ਨੂੰ ਉੱਪਰ ਲਾਠੀ ਚਾਰਜ ਕੀਤਾ ਜਾ ਰਿਹਾ, ਪੁਲਿਸ ਮਾਰ ਰਹੀ ਹੈ ਉਹਨਾਂ ਨੂੰ। ਸੋ ਇਹ ਪਾਸਾ ਜਿਹੜਾ ਹੈ, ਔਰ ਮੈਂ ਸਮਝਦਾ ਵੀ ਇਹ ਸਾਡੀ ਇਹ ਜਿਹਨੂੰ ਸ਼ਾਇਦ ਇਹੋ ਹਮਾਰਾ ਜੀਵਨ ਹੈ, ਤੂੰ ਸਾਹਿਬ ਸੱਚੇ ਦੇਖ ਅੱਜ ਸਾਡਾ ਹਾਲ ਕੀ ਹੈ ਜੀ। ਦੂਸਰੇ ਪਾਸੇ ਇਸ ਟੌਪਿਕ ਦੇ ਨਾਲ ਭਾਵੇਂ ਇਹਦਾ ਕੋਈ ਮੇਲ ਤਾਂ ਨਹੀਂ ਹੈ, ਪਰ ਖਬਰ ਅੱਜ ਕਿਉਂਕਿ ਸਾਰੇ ਪਾਸੇ ਸੀ ਕਿ ਸੁਪਰੀਮ ਕੋਰਟ ਨੇ ਇੱਕ ਪਟੀਸ਼ਨ ਜਿਹੜੀ ਐਨ ਜੀ ਓ ਨੇ ਕੀਤੀ ਉਹਦੇ ਥੱਲੇ ਰਾਈਟ ਟੂ ਡੈਥ ਦੇ ਦਿੱਤਾ, ਕਿ ਬਈ ਬਹੁਤ ਵਾਰ ਜਿਹਨੂੰ ਯੂਥੈਂਸੀਆ ਕਹਿੰਦੇ ਨੇ, ਅਮਰੀਕਾ 'ਚ ਵੀ ਡਿਬੇਟ ਹੈ, 6-7 ਸਟੇਟਾਂ 'ਚ ਹੱਕ ਹੈਗਾ, ਔਰ ਇੱਕ ਡਾਕਟਰ ਅਮਰੀਕਾ ਦਾ ਜਿਹੜਾ ਖੁਦ ਜਾ ਕੇ ਉਹ ਜਿਹੜਾ ਕੋਈ ਪੀੜਤ ਹੈ, ਕਿਸੇ ਨੂੰ ਦਰਦ ਨਹੀਂ ਮੁੱਕਦੀ, ਕੋਈ ਕੈਂਸਰ ਦੀਆਂ ਜਿਹੜੇ ਲੋਕ ਟੋਲਰੇਟ ਨਹੀਂ ਕਰਦੇ, ਟਰਮੀਨਲ ਸਟੇਜ ਹੈ, ਉਹਨਾਂ ਨੂੰ ਉਹ ਦੇ ਕੇ ਜਿਹੜਾ ਉਸ ਨੂੰ ਮਾਰ ਦਿੰਦਾ ਸੀ, ਉਹਨਾਂ ਦੀ ਵਿਲ ਦੇ ਮੁਤਾਬਕ ਉਸ 'ਤੇ ਮੁਕੱਦਮੇ ਵੀ ਹੁੰਦੇ ਸੀ, ਉਹ ਫਿਰ ਵੀ ਕਰਦਾ ਰਿਹਾ। ਹੁਣ ਸੁਪਰੀਮ ਕੋਰਟ 'ਚ ਇਹ ਤਾਂ ਨਹੀਂ ਹੈ ਵੀ ਉਹਨਾਂ ਨੇ ਕਿਸੇ ਹੈਲਥੀ ਬੰਦੇ ਨੂੰ ਦਿੱਤਾ, ਪਰ ਇਹ ਜਿਹੜਾ ਉਹਨਾਂ ਨੇ ਡਿਸੀਜਨ ਦਿੱਤਾ ਕਿ ਵੀ ਜੇ ਕੋਈ ਬੰਦਾ ਆਪਣੀ ਲਿਵਿੰਗ ਵਿਲ ਕਰ ਦਿੰਦਾ, ਆਪਣੀ ਵਿਲ 'ਚ ਲਿਖ ਦਿੰਦਾ ਕਿ ਵੀ ਜੇ ਮੈਂ ਮੇਰੀ ਉਹ ਹਾਲਤ ਹੋਏ ਵੀ ਮੈਂ ਵੈਜੀਟੇਬਲ ਬਣ ਜਾਵਾਂ, ਤਾਂ ਫਿਰ ਮੈਨੂੰ ਗੈਸ ਲਾ ਕੇ ਜਾਂ ਆਕਸੀਜਨ ਔਰ ਦੂਜੇ ਨਾਲ ਆਰਟੀਫਿਸ਼ਲ ਬਰੀਦਿੰਗ ਨਾਲ ਜਿਉਂਦਾ ਨਾ ਰੱਖਿਆ ਜਾਏ, ਫਿਰ ਇਹ ਜਿਹੜਾ ਮੈਨੂੰ ਮਰਨ ਦਾ ਹੱਕ ਹੋਏ। ਔਰ ਉਹਦੇ 'ਚ ਹਾਲਾਂਕਿ ਉਹਦੇ 'ਚ ਵੀ ਇਹ ਹੋਏਗਾ ਕਿ ਵੀ ਉਸ ਬੰਦੇ ਦੀ ਫੈਮਿਲੀ, ਪੇਰੈਂਟਸ, ਫਾਦਰ, ਮਦਰ, ਬੱਚੇ, ਉਹਨਾਂ ਦਾ ਫਿਜ਼ੀਸ਼ੀਅਨ, ਉਹ ਡਿਸਾਈਡ ਕਰਨਗੇ। ਪਰ ਇਹ ਭਾਰਤ ਵਰਗੇ ਮੁਲਕ ਦੇ ਵਿੱਚ ਇਹ ਇਸ ਕਿਸਮ ਦਾ, ਹਾਲਾਂ ਜਦੋਂ ਅਸੀਂ ਯੂਰਪੀਅਨ ਮੁਲਕਾਂ ਜਾਂ ਦੂਜਿਆਂ ਦੇ ਹਵਾਲੇ ਨਾਲ ਦੇਖਦੇ ਹਾਂ, ਸ਼ਾਇਦ ਨੀਦਰਲੈਂਡ ਐਸਾ ਜਿੱਥੇ 18 ਸਾਲ ਤੋਂ ਘੱਟ ਉਮਰ ਵਾਲਾ ਵੀ ਆਪਣੇ ਮਰਨ ਦਾ ਹੱਕ ਰੱਖਦਾ, ਹਾਲਾਂਕਿ ਡਾਕਟਰਸ ਐਵੈਲਿਊਏਟ ਕਰਦੇ ਨੇ ਕਿ ਜੀ ਇਹ ਦਰਦ ਸਹਾਰ ਨਹੀਂ ਸਕਦਾ ਜਾਂ ਦੂਜਾ। ਸੋ ਇਹ ਆਪਣੇ ਆਪ ਦੇ ਵਿੱਚ ਜਦੋਂ ਅਸੀਂ ਰਾਈਟ ਟੂ ਲਾਈਫ ਕਹਿੰਦੇ ਹਾਂ, ਇਹਨੂੰ ਜਿਹੜਾ ਯੂਥੈਂਸੀਆ ਦੇ ਥੱਲੇ ਰਾਈਟ ਟੂ ਡੈਥ ਕਿਹਾ ਜਾਂਦਾ। ਔਰ ਮੈਂ ਅੱਜ ਹੀ ਸੋਚ ਰਿਹਾ ਸੀ, ਮੈਂ ਕਿਹਾ ਕਿ ਵੀ ਅਸੀਂ ਇਸ ਕਦਰ ਖਿਲ ਰਹੇ ਹੋਏ ਹਾਂ, ਬਹੁਤ ਸਾਰੇ ਇਸ਼ੂ ਇਹਦੇ 'ਤੇ, ਕੋਈ ਪੁੱਛੇ ਕਿ ਜੀ ਸਿੱਖ ਧਰਮ ਦੀ ਇਹਦੇ 'ਤੇ ਕੀ ਪੋਜੀਸ਼ਨ ਹੈ, ਕੋਈ ਸਾਡੇ ਸਕਾਲਰਸ, ਥਿੰਕ ਟੈਂਕ ਕੋਈ ਇਸ ਕਿਸਮ ਦਾ ਨਹੀਂ ਹੈ, ਜਿਹੜੇ ਕਿ ਜਿਹੜੇ ਇਸ਼ੂ ਅੱਜ ਦੁਨੀਆ ਦੇ ਵਿੱਚ ਉਹ ਭਾਵੇਂ ਇੱਕ ਐਥਿਕਸ ਨਾਲ ਸੰਬੰਧਿਤ ਨੇ ਜਾਂ ਅਦਰਵਾਈਜ਼ ਨੇ, ਲਾਅ ਨਾਲ ਨੇ, ਕੋਈ ਸਾਡਾ ਨਹੀਂ ਹੈ। ਉੱਥੇ ਬੈਠੇ ਅਨਪੜ੍ਹ ਜਿਹੜੇ ਨੇ, ਉਹ ਧਰਮ ਪ੍ਰਚਾਰ ਕਮੇਟੀ, ਤੁਸੀਂ ਕਿਸੇ ਨੂੰ ਸਵਾਲ ਪੁੱਛ ਲਓ, ਉਹ ਉਵੇਂ ਦਾ ਹੀ ਜਵਾਬ ਦੇ ਦੇਗਾ, ਉਸ ਤੋਂ ਪਹਿਲੇ ਨੇ ਜਿਹੜਾ ਜਵਾਬ ਦਿੱਤਾ ਹੁੰਦਾ ਉਹ ਡਿਫਰੈਂਟ ਹੁੰਦਾ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਕਿ ਵੀ ਇਹ ਜਦੋਂ ਅਸੀਂ ਲਾਈਫ ਨੂੰ ਇੱਕ ਪ੍ਰੈਸ਼ੀਅਸ ਗਿਫਟ ਕਹਿੰਦੇ ਹਾਂ, ਔਰ ਇਹਦੇ 'ਚ ਵੀ ਜਿਵੇਂ ਹੁਣ ਐਬੋਰਸ਼ਨ ਵਰਗਾ ਇਸ਼ੂ ਹੈ ਜਾਂ ਦੂਸਰੇ ਇਸ਼ੂ ਨੇ, ਇਹਨਾਂ ਦੇ ਉੱਤੇ ਕੋਈ ਜਿਹੜਾ ਸਿੱਖ ਵਿਦਵਾਨਾਂ ਨੇ ਜਾਂ ਸਿੱਖ ਸਕਾਲਰਸ ਨੇ ਜਾਂ ਸਿੱਖ ਥਿੰਕ ਟੈਂਕਸ ਨੇ ਕੋਈ ਕੰਸਿਡਰਡ ਓਪੀਨੀਅਨ ਨਹੀਂ ਬਣਾਇਆ ਹੋਇਆ। ਔਰ ਬਹੁਤ ਵਾਰੀ ਇਹ ਜਿਹੜਾ ਫਿਰ ਇਸ ਕਿਸਮ ਦੇ ਸਾਡੇ ਜਿਹੜੇ ਇੱਥੇ ਬੈਠੇ ਅੱਧ ਕਰੜ ਜਿਹੇ ਨੇ, ਉਹ ਜਦੋਂ ਇੰਟਰਫੇਥ ਡਿਬੇਟ ਜਾਂਦੇ ਨੇ ਆਪਣੇ ਤੌਰ 'ਤੇ ਇੰਟਰਪ੍ਰੇਟ ਕਰਦੇ ਨੇ ਕਿ ਜੀ ਸਾਡੀ ਪੋਜੀਸ਼ਨ ਇਹ ਹੈ, ਸਾਡੀ ਪੋਜੀਸ਼ਨ ਉਹ ਹੈ। ਹਾਲਾਂਕਿ ਕੁਛ ਸਿਚੁਏਸ਼ਨ ਜਿਵੇਂ ਜਦੋਂ ਡੈਥ ਸੈਂਟੈਂਸ ਨਹੀਂ ਸੀ ਸਿੱਖ ਰਾਜ 'ਚ ਮਹਾਰਾਜਾ ਰਣਜੀਤ ਸਿੰਘ ਦੇ, ਸਰਕਾਰ ਏ ਖਾਲਸਾ ਜੀ, ਔਰ ਇੱਕ ਆਰਗੂਮੈਂਟ ਜਿਹੜਾ ਇਸਤੇਮਾਲ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਕੋਟ ਕਰਕੇ ਕੀਤਾ ਜਾਂਦਾ, ਉਹ ਇਹ ਕਹਿੰਦੇ ਸੀ ਕਿ ਵੀ ਜਿਹੜਾ ਜ਼ਿੰਦਗੀ ਰੱਬ ਨੇ ਦਿੱਤੀ ਹੈ
ਤੇ ਲੈਣ ਦਾ ਹੱਕ ਵੀ ਰੱਬ ਦਾ ਹੀ ਹੈ। ਜੰਗ ਦੇ ਮੈਦਾਨ 'ਚ ਕੋਈ ਆਹਮੋ ਸਾਹਮਣੇ ਹੋਏ, ਉਸ ਦੇ ਵਿੱਚ ਲੜਾਈ 'ਚ ਅਸੀਂ ਮਾਰੇ ਜਾਈਏ, ਦੂਸਰਾ ਮਾਰਿਆ ਜਾਏ। ਹੁਣ ਇਸੇ ਤਰ੍ਹਾਂ ਜਿਹੜਾ ਮਰਨ ਦੇ ਹੱਕ ਦੀ ਗੱਲ ਹੈ, ਉਦੋਂ ਅਸੀਂ ਗੁਰਬਾਣੀ ਆਧਾਰਿਤ ਯੋਧਿਆਂ ਦੀ ਗੱਲ ਕਰਦੇ ਹਾਂ। ਮਰਨ ਮੁਨਸਾ ਸੂਰਿਆਂ ਹੱਕ ਹੈ, ਜੇ ਹੋਏ ਮਰੈ ਪਰਵਾਨੂ, ਕਿ ਇਹ ਹੱਕ ਹੈ ਸੂਰਬੀਰ ਦਾ। ਜਦੋਂ ਕੋਈ ਵੀ ਜੰਗ ਦੇ ਮੈਦਾਨ ਦੇ ਵਿੱਚ ਵਾਰੀਅਰ ਉਤਰਦਾ ਔਰ ਉਹ ਇਸ ਧੱਈਏ ਨਾਲ ਹੀ ਉਤਰਦਾ ਕਿ ਵੀ ਜਾਂ ਉਹ ਜਿੱਤੇਗਾ ਜਾਂ ਮਰੇਗਾ, ਸੋ ਡਿਸਾਈਡ ਤਾਂ ਉਹੀ ਕਰ ਰਿਹਾ ਹੁੰਦਾ। ਜੇ ਉਹ ਨਹੀਂ ਜਾਂਦਾ ਤਾਂ ਨਹੀਂ ਮਰਦਾ, ਲੇਕਿਨ ਇਹ ਉਸ ਦੇ ਅੰਦਰ ਡਿਜ਼ਾਇਰ ਹੋਣਾ ਸੂਰੇ ਦਾ ਹੱਕ ਹੈ ਕਿ ਵੀ ਉਹਨੇ ਡਿਸਾਈਡ ਕਰਨਾ ਵੀ ਉਹਨੇ ਸ਼ਹੀਦੀ ਪਾਉਣੀ ਹੈ। ਲੇਕਿਨ ਉਹਦੀ ਸ਼ਹਾਦਤ ਕਬੂਲ ਹੋਏਗੀ ਕਿ ਨਹੀਂ, ਇਹ ਰੱਬ ਦੇ ਹੱਥ ਹੈ ਕਿ ਵੀ ਇਹ ਉਸ ਨੇ। ਔਰ ਇਹੀ ਡਿਜ਼ਾਇਰ ਜਦੋਂ ਅਸੀਂ ਅਦਰਵਾਈਜ਼ ਦੇਖਦੇ ਹਾਂ ਕਿ ਸ਼ਸਤਰਾਂ ਦੇ ਨਾਲ ਜੂਝ ਕੇ ਸ਼ਹੀਦ ਹੋਣਾ, ਜਾਂ ਬਹੁਤ ਵਾਰ ਇਹ ਵੀ ਜਿਹੜੇ ਕਈ ਕੇਸਰੀ ਰੰਗ ਦੇ ਉੱਤੇ ਹੋਏਗਾ ਜੀ, ਇਹ ਪੱਗ, ਇਹ ਤਾਂ ਪੱਗ ਵੀ ਹੈ ਜੀ, ਇਹ ਕੇਸਰੀ ਦੀਆਂ ਕਰਦੇ, ਹਿੰਦੂਤਵਾਂ ਦੀਆਂ ਗੱਲਾਂ ਕਰਦੇ ਨੇ। ਹੁਣ ਇਸ ਪਾਠ ਨੂੰ ਵੀ, ਪਹਿਲੀ ਗੱਲ ਤਾਂ ਰੰਗਾਂ ਦੇ ਨਾਲ ਇਹ ਕੁਛ ਨਹੀਂ ਜੁੜਿਆ ਹੋਇਆ, ਪਰ ਜ਼ਾਹਰ ਹੈ ਕਿ ਜੇ ਸਾਡਾ ਨੀਲਾ ਪਹਿਰਾਵਾ ਜਾਂ ਨੀਲੰਬਰ ਤਾਰਾ ਦਸਵੇਂ ਪਾਤਸ਼ਾਹ ਦਾ ਨੀਲਾ ਬਾਣ ਹੈ, ਤੇ ਜਦੋਂ ਫਾਈਨਲ ਬੈਟਲ ਹੁੰਦੀ ਸੀ ਕੋਈ ਵੀ ਜਿਹਦੇ 'ਚ ਕਿ ਸ਼ਹੀਦੀ ਆਲਮੋਸਟ ਸਰਟਨ ਸੀ, ਬਿਲਕੁਲ ਉਦੋਂ ਕੇਸਰੀ ਰੰਗ ਜਿਹੜਾ ਕਿ ਲਾਈਕ ਫਾਇਰ ਹੈ ਕਿ ਵੀ ਤੁਸੀਂ ਹੁਣ ਫਾਈਨਲ ਜੂਝਣ ਲਈ ਤਿਆਰ ਹੋ, ਇਹੀ 84 ਪੀਰੀਅਡ ਦੇ ਵਿੱਚ ਅਸੀਂ ਦੇਖਦੇ ਹਾਂ ਬਗਾਵਤ ਦਾ ਰੰਗ ਬਣ ਗਿਆ, ਕਿਉਂਕਿ ਜਿਹੜੇ ਯੋਧੇ ਨਿਕਲੇ ਸਿੰਘਣੀ ਹੈ ਉਹਨਾਂ ਦਾ, ਔਰ ਜਦੋਂ ਚਾਰ ਚਫੇਰੇ ਕੇਸਰੀ ਰੰਗ ਸੀ, ਮਤਲਬ ਇਹ ਸੀ ਕਿ ਤੁਸੀਂ ਸਾਨੂੰ ਦਬਾਉਣਾ ਚਾਹੁੰਦੇ ਹੋ ਤੇ ਅਸੀਂ ਤੁਹਾਡੇ ਰਬੈਲ ਹੈ, ਔਰ ਇਹ ਇੱਕ ਰਬੈਲੀਅਨ ਦਾ ਰੰਗ ਬਣ ਗਿਆ। ਔਰ ਇਸ ਦੇ ਨਤੀਜੇ ਵਜੋਂ ਕਿੰਨਿਆਂ ਨੇ ਜਿਹੜੀਆਂ ਨੇ ਸ਼ਹੀਦੀਆਂ ਪਾਈਆਂ ਔਰ ਕਿੰਨੇ ਇਸ ਰਸਤੇ ਤੇ ਤੁਰੇ ਨੇ, ਪਰ ਹੁਣ ਅੱਜ ਤੁਸੀਂ ਇਹਦਾ ਰੰਗ ਬਦਲ ਕੇ ਜੀ ਹਲਕਾ ਪੀਲਾ ਕਰਤਾ ਜੀ, ਸਰਸੋਂ ਦਾ ਕਰਤਾ ਜੀ, ਕਿਸੇ ਹੋਰ ਦਾ ਕਰਤਾ ਜੀ, ਗੱਲ ਇਹ ਨਹੀਂ ਹੈ। ਗੱਲ ਬਹੁਤ ਵਾਰ ਇਹ ਹੁੰਦੀ ਹੈ ਕਿ ਉਸ ਕੰਟੈਕਸਟ ਦੇ ਵਿੱਚ ਜਿਹਦੇ 'ਚ ਗੱਲ ਸ਼ੁਰੂ ਹੋਈ ਉਹਦਾ ਕੰਟੈਕਸਟ ਕੀ ਸੀ। ਸੋ ਜ਼ਾਹਰ ਹੈ ਵੀ ਜਦੋਂ ਅਸੀਂ ਅੱਜ ਯੂਥੈਂਸੀਆ ਜਾਂ ਰਾਈਟ ਟੂ ਡੈਥ ਦੀ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਉਹ ਨੇ ਜਿਹੜੇ ਪੀੜ ਨਹੀਂ ਸਹਾਰ, ਅਜੇ ਉਹ ਰਾਈਟ ਨਹੀਂ ਦਿੱਤਾ ਹੈ ਉਹਨਾਂ ਨੇ ਕਿ ਵੀ ਤੁਸੀਂ ਜਿਹੜਾ ਉਹ, ਇਹ ਤਾਂ ਉਹੀ ਹੈ ਵੀ ਪਹਿਲਾਂ ਡਿਸਾਈਡ ਕੀਤਾ ਹੋਇਆ ਕਿ ਕਿਸੇ ਨੇ ਵੈਜੀਟੇਬਲ ਬਣਨਾ ਹੈ ਜਾਂ ਨਹੀਂ ਬਣਨਾ। ਲੇਕਿਨ ਦੂਜਾ ਪੱਖ ਇਹ ਵੀ ਹੈ ਕਿ ਵੀ ਇੱਕ ਉਹ ਵੀ ਇਹਦਾ ਮਿਸਯੂਜ਼ ਵੀ ਹੋਏਗਾ। ਬਿਲਕੁਲ, ਕਈ ਵਾਰੀ ਕੌਣ ਹੈ ਜਿਹੜੇ ਮਰਿਆਂ ਦੇ ਹੀ ਅੰਗੂਠੇ ਲਵਾਏ ਜਾਂਦੇ ਹੁੰਦੇ ਨੇ ਕਿ ਭਾਈ ਜ਼ਮੀਨ ਦਾ ਉਹ ਤਾਂ ਪਹਿਲਾਂ ਹੀ ਵਿਲ ਕਿੱਥੇ ਹੋਈ ਤੇ ਦੂਜਾ ਕੀ ਹੋਇਆ। ਪਰ ਜਦੋਂ ਅਸੀਂ ਦੇਖਦੇ ਹਾਂ ਵੀ ਸਿਵਿਲਾਈਜ਼ਡ ਸੁਸਾਇਟੀਜ਼ ਦੇ ਵਿੱਚ ਵੀ, ਔਰ ਇਹਦੇ 'ਚ ਇੱਕ ਅੱਛਾ ਜਿਹੜਾ ਆਰਟੀਕਲ ਸੀ ਕਿ ਵੀ ਜਿਹੜਾ ਉਹਨਾਂ ਨੇ ਪਹਿਲਾਂ ਤਾਂ ਮੰਗ ਇਹ ਸੀ ਕਿ ਵੀ ਇਹ ਵਿਲ ਕੀ ਹੈ, ਲਿਵਿੰਗ ਵਿਲ, ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਇਨਸਾਨ ਨੂੰ ਹੋਸ਼ ਹਵਾਸ ਵਿੱਚ ਆਪਣੀ ਲਿਵਿੰਗ ਵਿਲ ਭਾਵ ਕੇ ਇੱਛਾ ਮੌਤ ਲਈ ਵਸੀਅਤ ਲਿਖਣ ਦਾ ਅਧਿਕਾਰ ਮਿਲੇ, ਔਰ ਜਿਹੜੇ ਜੇ ਉਹ ਭਵਿੱਖ ਵਿੱਚ ਗਹਿਰੇ ਕੌਮੇ ਵਿੱਚ ਚਲੇ ਜਾਂਦੇ ਹਨ ਤਾਂ ਕਿਸੇ ਅਜਿਹੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਨ ਕਿ ਉਹ ਠੀਕ ਨਹੀਂ ਹੋ ਸਕਦੇ, ਤਾਂ ਉਹਨਾਂ ਨੂੰ ਆਰਟੀਫਿਸ਼ੀਅਲ ਲਾਈਫ ਸਪੋਰਟ ਸਿਸਟਮ ਨਾਲ ਜਿਉਂਦੇ ਨਾ ਰੱਖਿਆ ਜਾਏ, ਬਲਕਿ ਉਹਨਾਂ ਨੂੰ ਕੁਦਰਤੀ ਰੂਪ ਵਿੱਚ ਸਨਮਾਨ ਨਾਲ ਮਰਨ ਦਿੱਤਾ ਜਾਏ। ਸੋ ਇਸ ਨੂੰ ਜਿਹੜਾ ਡਰਾਫਟ ਇੱਕ ਸੈਂਟਰਲ ਗਵਰਨਮੈਂਟ ਦੇ ਕੋਲ ਵੀ ਇਸ ਵੇਲੇ ਹੈਗਾ ਲਾਅ ਦਾ, ਮੈਡੀਕਲ ਟ੍ਰੀਟਮੈਂਟ ਆਫ ਟਰਮੀਨਲੀ ਇਲ ਪੇਸ਼ੈਂਟਸ ਦੇ ਥੱਲੇ, ਇਹ 2016 ਦਾ, ਔਰ ਇਹਦੇ 'ਚ ਪੈਸਿਵ ਯੂਥੈਂਸੀਆ ਦੀ ਗੱਲ ਕੀਤੀ ਸੀ ਪਰ ਲਿਵਿੰਗ ਵਿਲ ਦੀ ਗੱਲ ਨਹੀਂ ਸੀ। ਜਿਹੜਾ ਹੁਣ ਸੁਪਰੀਮ ਕੋਰਟ ਦੇ ਫੈਸਲੇ ਨੇ ਜਿਹੜੀ ਹੈ ਲਿਵਿੰਗ ਵਿਲ ਦੀ ਗੱਲ ਕੀਤੀ ਹੈ, ਔਰ ਇਹ ਇਸ ਦੇ ਨਾਲ ਹੀ ਜਿਹੜੀ ਹੈ ਹੁਣ ਦੂਸਰੇ ਦੇਸ਼ਾਂ ਦੇ ਕਾਨੂੰਨਾਂ 'ਚ ਅਸੀਂ
ਗੱਲ ਕਰਦੇ ਹਾਂ ਕਿ ਅਮਰੀਕਾ ਦੇ ਕੁਛ ਸੂਬਿਆਂ 'ਚ ਪੰਜ ਅਮਰੀਕਨ ਸੂਬੇ ਨੇ ਜਿੱਥੇ ਇਸ ਇੱਛਾ ਮੌਤ ਦਾ ਹੱਕ ਹੈ। ਇਹਨਾਂ ਦੇ ਵਿੱਚ ਕੈਲੀਫੋਰਨੀਆ ਹੈ, ਵਾਸ਼ਿੰਗਟਨ ਹੈ, ਮੌਂਟੈਨ ਹੈ, ਓਰੀਗਨ ਹੈ ਅਤੇ ਵਰਮੌਂਟ ਹੈ। ਕੈਨੇਡਾ ਨੇ 2016 ਦੇ ਵਿੱਚ ਇਹ ਜਿਹੜਾ ਰਾਈਟ ਟੂ ਡੈਥ ਇਹ ਹੱਕ ਦੇ ਦਿੱਤਾ ਸੀ। ਨੀਦਰਲੈਂਡ ਜਿਵੇਂ ਮੈਂ ਦੱਸਿਆ ਉਹਦੇ 18 ਸਾਲ ਤੋਂ ਘੱਟ ਉਮਰ ਦਾ ਵੀ ਕੋਈ ਆਪਣੇ ਆਪ ਨੂੰ ਇਸ ਹੱਕ ਤੋਂ ਜਿਹੜਾ ਉਹ ਕਰ ਸਕਦਾ। ਔਰ ਇੰਗਲੈਂਡ ਸਮੇਤ ਜਿਹੜੇ ਬਹੁਤ ਸਾਰੇ ਯੂਰਪ ਦੇ ਦੇਸ਼ ਨੇ ਉਹ ਅਜੇ ਵੀ ਜਿਹੜੀ ਇਹ ਆਪਣੀ ਮਰਜ਼ੀ ਨਾਲ ਮਰਨਾ ਇਹਨੂੰ ਸੁਇਸਾਈਡ ਮੰਨਦੇ ਨੇ। ਪਰ ਇਹ ਜਿਹੜੀ ਨੀਦਰਲੈਂਡ, ਬੈਲਜੀਅਮ, ਲਗਜ਼ਨਬਰਗ ਅਤੇ ਜਿਹੜਾ ਹੈ ਉਹ ਯੂਥੈਂਸੀਆ ਦੇ ਕਾਨੂੰਨ ਦੀ ਆਗਿਆ ਦਿੰਦੇ ਨੇ। ਸੋ ਇੱਕ ਡਿਬੇਟ ਹੈ, ਪਰ ਮੈਨੂੰ ਇਹ ਲੱਗਿਆ, ਮੈਂ ਕਿਹਾ ਕਿ ਵੀ ਇਸ ਕਿਸਮ ਦੇ ਵੀ ਦੁਨੀਆ ਦੇ ਵਿੱਚ ਐਥਿਕਸ ਨੂੰ ਲੈ ਕੇ ਦੂਸਰੇ ਇਸ਼ੂ ਚੱਲ ਰਹੇ ਨੇ, ਪਰ ਅੱਜ ਅਸੀਂ ਮੁਲਕਹੀਨ ਲੋਕ ਔਰ ਕੋਈ ਥਾਟ ਤੋਂ, ਥਿੰਕਿੰਗ ਤੋਂ ਦੂਰ ਜਿਹੜਾ ਉਹ ਬਿਲਕੁਲ ਸਾਨੂੰ ਕੋਈ ਪਤਾ ਨਹੀਂ ਹੈ ਕਿ ਵੀ ਸਾਡੀ ਧਾਰਮਿਕ ਪੋਜੀਸ਼ਨ ਹੈ ਜਾਂ ਸਿੱਖਾਂ ਦੀ ਜਿਹੜੀ ਐਥਿਕਸ ਹੈ, ਸਿੱਖ ਐਥਿਕਸ ਹੈ, ਉਹਦੇ 'ਚ ਇਹਨਾਂ ਸਾਰਿਆਂ ਦੇ ਉੱਤੇ ਕੋਈ ਡਿਬੇਟਸ, ਕੋਈ ਡਿਸਕਸ਼ਨਸ ਔਰ ਕੋਈ ਕਨਕਲੂਜਨਸ ਨਹੀਂ ਨੇ। ਜੀ ਬਿਲਕੁਲ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਪ੍ਰਦਰਸ਼ਕਾਂ ਅਤੇ ਸਰੋਤਿਆਂ ਨੂੰ ਅਪੀਲ ਕਰ ਦਈਏ, ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਇੱਕ ਐਸਾ ਚੈਨਲ ਹੈ ਜਿਹੜਾ ਕਿ ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। TV84 ਸਿੱਖਾਂ, ਕਸ਼ਮੀਰੀਆਂ ਅਤੇ ਭਾਰਤ ਦੀਆਂ ਨੌਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਤੁਸੀਂ ਡੋਨੇਟ ਕਰਨ ਲਈ ਸਾਡੀ ਵੈਬਸਾਈਟ TV84.tv 'ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਮੰਥਲੀ ਵੀ ਡੋਨੇਟ ਕਰ ਸਕਦੇ ਹੋ, ਤੁਸੀਂ ਵਨ ਟਾਈਮ ਵੀ ਡੋਨੇਟ ਕਰ ਸਕਦੇ ਹੋ। ਤੁਸੀਂ ਸਾਨੂੰ ਚੈੱਕ ਬਣਾ ਕੇ TV84 ਦੇ ਨਾਂ 'ਤੇ ਮੇਲ ਕਰ ਸਕਦੇ ਹੋ ਸਾਡੇ ਇਸ ਪਤੇ 'ਤੇ, 36-01-37 Avenue, ਲੌਂਗ ਆਈਲੈਂਡ ਸਿਟੀ, ਨਿਊਯਾਰਕ 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ 5164060694। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।